Hey everyone, this side Rupinder ਤੇ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ IELTS listening ਦਾ ਵੀਡੀਓ। ਮੋਸਟ ਆਫ ਦ ਸਟੂਡੈਂਟਸ ਚਾਹੇ ਉਹ ਅਕੈਡਮਿਕ ਨੇ ਚਾਹੇ ਉਹ ਜਨਰਲ ਟ੍ਰੇਨਿੰਗ ਨੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ ਲਿਸਨਿੰਗ ਦੇ ਵਿੱਚ। ਬਹੁਤ ਸਾਰੇ ਕੁਐਸਚਨਸ ਹੁੰਦੇ ਨੇ ਜਿੱਦਾਂ ਕਿ MCQs ਹੋ ਗਏ, ਫਿਲਅਪਸ ਹੋ ਗਏ, ਦੈਨ ਫਾਈਂਡਿੰਗ ਇਨਫੋਰਮੇਸ਼ਨ ਵਾਲੇ ਨੇਮਸ ਹੋ ਗਏ, ਲਾਈਕ ਦੇ ਟਾਕ ਅਬਾਊਟ 3 to 4 ਥਿੰਗਸ। ਉੱਥੇ ਸਾਡੇ ਕੋਲ 6 to 7 ਆਪਸ਼ਨਸ ਹੁੰਦੇ ਆ, ਅਸੀਂ ਮੈਚ ਕਰਨੇ ਹੁੰਦੇ ਆ। And one thing is singular plural concept, like ਅਸੀਂ S ਲਾਈ ਹੈ ਅਸੀਂ ਨਹੀਂ ਲਾਈ। ਦੇਖਣ 'ਚ ਇਹ ਬਹੁਤ ਹੀ ਸਿੰਪਲ ਟੌਪਿਕ ਹੈ, ਬਟ ਜਦੋਂ ਅਸੀਂ ਸੋਲਵ ਕਰਦੇ ਹਾਂ, ਲਾਈਕ ਜਦੋਂ ਅਸੀਂ ਆਨਸਰਸ ਚੈੱਕ ਕਰਦੇ ਹਾਂ ਫਿਰ ਹੁੰਦਾ। ਮੇਰੇ ਨਾਲ ਵੀ ਹੁੰਦਾ ਸੀ ਬਹੁਤ ਵਾਰ, ਮੈਂ ਸਿੰਗੂਲਰ ਲਿਖਿਆ ਹੁੰਦਾ ਆਨਸਰ ਪਲੂਰਲ ਹੁੰਦਾ ਸੀ, ਮੈਂ ਪਲੂਰਲ ਲਿਖਦੀ ਸੀ ਆਨਸਰ ਸਿੰਗੂਲਰ ਹੁੰਦਾ ਸੀ। ਜਦੋਂ ਅਸੀਂ ਸੁਣਦੇ ਹਾਂ ਉਹ ਉਸੇ ਤਰੀਕੇ ਨਾਲ ਹੀ ਬੋਲਿਆ ਹੁੰਦਾ ਸੀ ਜਿੱਦਾਂ ਅਸੀਂ ਲਿਖਦੇ ਹਾਂ। ਫਿਰ ਅਸੀਂ ਕਹਿੰਦੇ ਹਾਂ ਯਾਰ ਉੱਥੇ ਤਾਂ ਐਗਰੀਮੈਂਟ ਲਿਖਿਆ ਹੋਇਆ ਸੀ, ਬੋਲਦੇ ਸੀ ਅਸੀਂ ਐਗਰੀਮੈਂਟ ਹੀ ਲਿਖਿਆ, ਉੱਥੇ ਐਗਰੀਮੈਂਟਸ ਕਿਉਂ ਹੈ? ਜਾਂ ਉੱਥੇ ਕਨਸੈਪਟ ਸੀ, ਅਸੀਂ ਕਨਸੈਪਟਸ ਹੀ ਲਿਖਿਆ ਐਂਡ ਆਨਸਰ ਇਜ਼ ਕਨਸੈਪਟ। ਸੋ ਉਸ ਚੀਜ਼ ਦੀ ਪ੍ਰੋਬਲਮ, ਉਸ ਪ੍ਰੋਬਲਮ ਦਾ ਸੋਲਿਊਸ਼ਨ ਸਾਡੇ ਕੋਲ ਇੱਥੇ ਹੈ, ਦੈਟ ਇਜ਼ ਸਿੰਗੂਲਰ ਪਲੂਰਲ ਕਨਸੈਪਟ ਨੂੰ ਸਿੱਖਣਾ। ਵਟ ਐਕਚੁਅਲੀ ਇਟ ਇਜ਼ ਬੇਸਿਕਲੀ ਇਹਦੇ ਵਿੱਚ ਸਬਜੈਕਟ ਵਰਬ ਐਗਰੀਮੈਂਟ ਹੁੰਦਾ, ਵਿਚ ਇਜ਼ ਦਿਸ ਕਿ ਜੇ ਸਾਡੇ ਕੋਲ ਸਬਜੈਕਟ ਸਿੰਗੂਲਰ ਹੈ ਸਾਡਾ ਵਰਬ ਪਲੂਰਲ ਹੀ ਆਏਗਾ, ਨੋ ਮੈਟਰਸ ਵੀਡੀਓ ਦੇ ਵਿੱਚ ਆਡੀਓ ਦੇ ਵਿੱਚ ਕੀ ਬੋਲਿਆ ਗਿਆ। ਇਫ ਪੇਪਰ ਦੇ ਉੱਪਰ ਸਬਜੈਕਟ ਇਜ਼ ਸਿੰਗੂਲਰ ਤਾਂ ਅਸੀਂ ਵਰਬ ਹਮੇਸ਼ਾ ਜੋ ਫਿਲ ਆਊਟ ਕਰਨਾ ਵਿਚ ਇਜ਼ ਦ ਬਲੈਂਕ ਉਹ ਪਲੂਰਲ ਹੋਏਗਾ। ਲਾਈਕ ਇਟ ਪਲੇਸ, she plays। I have written very simple example ਤਾਂ ਕਿ ਤੁਹਾਡੇ ਮਾਈਂਡ 'ਚ ਰਹੇ ਜਦੋਂ ਵੀ ਤੁਸੀਂ IELTS ਦੇ ਆਨਸਰਸ ਟ੍ਰਾਂਸਫਰ ਕਰ ਰਹੇ ਹੋ ਜਾਂ ਈਵਨ ਤੁਸੀਂ ਪ੍ਰੈਕਟਿਸ ਕਰ ਰਹੇ ਹੋ IELTS ਟੈਸਟ ਦੀ। ਸੈਕਿੰਡ ਥਿੰਗ ਇਜ਼ ਪਲੂਰਲ ਐਂਡ ਸਿੰਗੂਲਰ। ਜੇ ਤੁਹਾਡਾ ਸਬਜੈਕਟ ਪਲੂਰਲ ਹੈ ਤਾਂ ਮੇਕ ਸ਼ੋਰ ਵਰਬ ਤੁਸੀਂ ਸਿੰਗੂਲਰ ਹੀ ਲਿਖਣਾ। ਫॉर ਐਗਜ਼ਾਮਪਲ they play, we play। ਸੋ ਕੀਪਿੰਗ ਦਿਸ ਥਿੰਗ ਇਨ ਮਾਈਂਡ ਤੁਸੀਂ ਆਪਣੇ IELTS ਦੇ ਕੁਐਸਚਨਸ ਕਰਨੇ ਆ ਜਿੱਥੇ ਤੁਹਾਨੂੰ SES ਦੀ ਕਨਫਿਊਜ਼ਨ ਹੈ। ਯੈਸ ਦੇयर ਆਰ ਚਾਂਸਿਸ ਕਿ ਤੁਸੀਂ ਕਈ ਵਾਰ ਕੀ ਕਰ ਸਕਦੇ ਹੋ, ਤੁਸੀਂ ਕੋਈ ਕੁਐਸਚਨ ਹੈ ਯੂ ਆਰ ਕਨਫਿਊਜ਼ ਕਿ ING ਨਾਲ ਸਟਾਰਟ ਹੁੰਦਾ, ਉਹਨੂੰ ਅਸੀਂ ਜੈਰੈਂਡ ਫਾਰਮ ਕਹਿੰਦੇ ਹਾਂ। ਸੋ ਬੇਸਿਕਲੀ ਉਹਦੇ ਵਿੱਚ ਕੀ ਕਰਨਾ ਹੁੰਦਾ, ਸਪੋਜ਼ ਕੀਪਿੰਗ ਕਲਾਸਰੂਮਸ ਨੀਟ ਇਜ਼ ਇੰਪੋਰਟੈਂਟ, ਕੀਪਿੰਗ ਕਲਾਸਰੂਮਸ ਨੀਟ ਆਰ ਆਏਗਾ ਨਹੀਂ ਆਏਗਾ, ਵੀ ਡੋਂਟ ਨੋ। ਸੋ ਕੀਪਿੰਗ ING ਵਾਲੇ ਕੁਐਸਚਨ ਜਿੱਥੇ ਸੈਂਟੈਂਸ ਸਟਾਰਟ ਹੋ ਰਿਹਾ, ਵਟ ਯੂ ਕੁਡ ਡੂ ਇਜ਼ ਐਸ ਨੂੰ ਤੁਸੀਂ ਬ੍ਰੇਸਿਸ ਦੇ ਵਿੱਚ ਰੱਖ ਦਿਓ। ਲਾਈਕ ਇਸ ਸਪੋਜ਼ ਐਸ ਹੈ, ਇਹਨੂੰ ਮੈਂ ਬ੍ਰੇਸਿਸ ਦੇ ਵਿੱਚ ਪਾ ਦੂੰਗੀ, ਸੇਮ ਹੀ ਰਹੇਗਾ ਬਾਕੀ ਸਾਰਾ। ਸੋ ਵਿਦ ਦਿਸ ਤੁਹਾਡੇ ਚਾਂਸਿਸ ਹੈ ਕਿ ਤੁਸੀਂ 4 to 5 ਜੋ ਸਕੋਰਸ ਹੈ ਮੈਕਸੀਮਮ ਹਾਇਰ ਕਰ ਸਕਦੇ ਹੋ ਬਾਏ ਦਿਸ ਥਿੰਗ। ਸੋ ਇਹ ਜੋ ਹਾਈ ਸਕੋਰ ਤੁਸੀਂ ਇੱਥੋਂ ਲਓਗੇ ਦੈਟ ਵਿਲ ਐਡ ਅਪ ਟੂ ਯੋਰ ਟੋਟਲ ਸਕੋਰ। ਜੇ ਤੁਸੀਂ ਸਪੋਜ਼ 30 ਸਕੋਰ ਕਰ ਰਹੇ ਹੋ ਯੂਜਲੀ ਆਪਣੀ ਪ੍ਰੈਕਟਿਸ ਦੇ ਵਿੱਚ, ਸੋ ਵਿਦ ਦਿਸ ਸਟ੍ਰੈਟਜੀਜ਼ ਤੁਸੀਂ 34 35 ਤੇ ਆ ਜਾਓਗੇ, ਵਿਚ ਮੀਨਸ 35 means 8 band score, so which is really a wonderful thing. So keep in mind this subject verb agreement ਜਦੋਂ ਵੀ ਤੁਸੀਂ simple answers transfer ਕਰ ਰਹੇ ਹੋ, most of the times kind of fill-ups ਹੁੰਦੇ ਨੇ। So again I am going to say these things again, singular, plural, if the subject is singular verb should be plural, this is the example. If the subject is plural verb should be singular and this is the example. If the subject is in a gerund form with ING ਤਾਂ ਉਸ ਟਾਈਮ 'ਤੇ ਤੁਸੀਂ S ਨੂੰ ਬ੍ਰੇਸਿਸ ਦੇ ਵਿੱਚ ਰੱਖ ਸਕਦੇ ਹੋ। S ਚਾਹੀਦਾ ਹੈ ਤੁਹਾਡਾ ਕੁਐਸਚਨ ਤਾਂ ਵੀ ਠੀਕ ਹੈ, ਨਹੀਂ ਚਾਹੀਦਾ ਤਾਂ ਵੀ ਠੀਕ ਹੈ, ਬਟ ਇੱਕ ਕੁਐਸਚਨ ਦੇ ਵਿੱਚ, ਦੋ ਦੇ ਵਿੱਚ, ਇਹ ਨਹੀਂ ਕਿ ਤੁਸੀਂ ਸਭ ਦੇ ਵਿੱਚ S ਦੇ ਨੂੰ ਬ੍ਰੇਸਿਸ ਦੇ ਰੱਖ ਦਿਓ, ਦੈਨ ਉਹ ਕਨਸੈਪਟ ਗਲਤ ਹੋ ਜਾਏਗਾ। ਸਿਰਫ ING ਵਾਲੇ ਦੇ ਵਿੱਚ ਰੱਖ ਸਕਦੇ ਹੋ ਬਿਕੋਜ਼ ਉਸ ਕੇਸ ਦੇ ਵਿੱਚ ਦੋਨੋਂ ਹੀ ਠੀਕ ਹੁੰਦੇ ਆ। So subscribe my channel, do share my videos, like and comment. Thank you.